प्रेस तो नहीं डरता मूवमेंट तो डरता है गुंडागर्दी अगे भी हुई है कई केसा ट्रैक्टर बर्खास्त करता ये बंद ने एक्सटेंशन ही नहीं दी बर्खास्त दो ट्रैक्टर बर्खास्त कर दिए अगली मीटिंग तो पहला एक दिन पहला करते मीटिंग रख के उन्होंने नोटिस दे के उस तो पहला क्या घर जाओ मीटिंग अटेंड करनी है कहते तीन ट्रैक्टर ही है ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਰ ਨੇ ਜੇ ਸੀ ਟੀ ਘੁਟਾਲੇ ਸੰਬੰਧੀ ਪਰਚਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਹਨ ਅੱਜ ਆਪਣੇ ਨਿਵਾਸ ਸਥਾਨ ਹੁਸ਼ਿਆਰਪੁਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਪੀ ਐੱਸ ਆਈ ਈ ਸੀ ਦੇ ਡਾਇਰੈਕਟਰਾਂ ਨੂੰ ਮੰਤਰੀ ਸੁੰਦਰ ਸ਼ਾਮ ਅਰੋੜਾ ਵੱਲੋਂ ਲਾਲਚ ਅਤੇ ਧਮਕੀਆਂ ਦੇ ਕੇ ਘੁਟਾਲੇ ਵਾਲਾ ਪਲਾਟ ਖਰੀਦਦਾਰ ਦੇ ਨਾਂ 'ਤੇ ਪੱਕਾ ਕਰਨ ਦੇ ਦਸਤਾਵੇਜ਼ਾਂ ਸਮੇਤ ਸਬੂਤ ਪੇਸ਼ ਕਰਕੇ ਘੁਟਾਲੇ ਦਾ ਖੁਲਾਸਾ ਕੀਤਾ ਹੈ ਇਸ ਮੌਕੇ ਉਹਨਾਂ ਕਿਹਾ ਕਿ ਪੀ ਐੱਸ ਆਈ ਈ ਸੀ ਦੇ ਚੀਫ ਜਨਰਲ ਮੈਨੇਜਰ ਨੇ ਉਦਯੋਗ ਮੰਤਰੀ 'ਤੇ ਦੋ ਪਲਾਟ ਗਿਫਟ ਵਿੱਚ ਦੇਣ ਦੇ ਆਰੋਪ ਲਗਾਏ ਹਨ ਕੀ ਕਹਿੰਦੇ ਨੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਦੇਖਦੇ ਰਹੋ ਯੂ ਫੋਰ ਨਿਊਜ਼ ਜਿਨ੍ਹਾਂ ਨੇ ਪਾਸ ਕਰਨਾ ਜਿਹੜੇ ਬੋਰਡ ਆਫ ਡਾਇਰੈਕਟਰਸ ਪੀ ਐੱਸ ਆਈ ਸੀ ਦੇ चार बोर्ड ऑफ डायरेक्टर उन्होंने आ डॉक्यूमेंट आ उन्होंने नाम आ एक वाइस प्रेजिडेंट आ प्रेजिडेंट इन्हों के हाथ की कठपुतली आ जड़ा वो गुरप्रीत वो जो ये चाहते आ करी जाता आ महेश कुमार सिंगल वाइस चेयरमैन संदीप कुमार डायरेक्टर ए मुकेरिया तो हैगा और हिमांशु झा डायरेक्टर रणदीप सूरी जलंधर तो डायरेक्टर ये चारों डायरेक्टर ने कहा जी असी जिहड़ा सौदा असी पास नहीं करना तुसी धोखे नाल जिहड़ा लिया के प्रोसीडिंग दे विच सौदा पास कराना चाहते हो अमेंड करके लियाओ प्रोसीडिंग्स आ सारी चिट्ठी लिखी उन्होंने उन्हां की होया वो डायरैक्टरां दी हले लंबी टर्म पई सी इन्हां ने एक मीटिंग रख ली 30 तरीक नूं एजेंडा जारी नोटिस जारी किया उस मीटिंग का 30 तरीक नूं प्रधान जी वल्लों और उहदे विच 7-7 नूं बाद दोपहर 3 बजे मीटिंग रखी पी एस आई सी पर तुसी देखो कि 6-7 नूं ही ये दो डायरैक्टर जिहड़े लीड कर रहे सी चारां नूं ये दो डायरैक्टर एक संदीप जिहड़ा हैगा मुकेरिया तो और एक रणदीप सूरी जलंधर तो इन्हां नूं बर्खास्त करता हाँ उन्होंने बर्खास्त भी है नोटिफिकेशन मतलब तरीक तो एक तरीक गल है ताकि ये अड़चन बनते हैं पेज अड़चन बनते हैं तो दो जो होर भी नाल बनते इन्हों के इन्हों बर्खास्त करो इन्हों की बड़ी टर्म पई सी ते ये दो जो डायरैक्टर ये कंडा रस्ते चो ये भी इन्होंने कढ़ दिता मंत्री जी ने ये बोलन ना ये और स्टोरी विचों की है मेरे को एक मेल है एक डायरैक्टर की संदीप कुमार की मुकेरिया वाले की देखो हर बंदा पैसे ना नहीं बिकता ये बहुत अपराइट परसन आ कांग्रेस का बंदा रहा अपॉइंटमेंट हुई यदि सरकार वालों ही पर इन्होंने मंत्री जी के जड़े टैक्टिक्स है जोड़े आम वरतते हैं लालच फिर डरावा ये दोनों तो ही इन्हें इनकार करता झुकने तो और क्लीयर कट सीएम ने मेल पा के लिखा कि मैनू मंत्री जी ने पास करने लालच भी दिता और मैंने धमकाया भी इस करके क्योंकि मैं मुद्दा चुकया सी पी एस आई सी की मीटिंग से मैं विसल बलोअर वाली सिक्योरिटी दिती जाए 29-7 की मेल आ ये सी एम साहब को पाई आ ये मेल अगे प्रोसैस चली गई सो हुण मैं दसो ये इल्जाम जोड़े लगे आ सारे जे सी टी घोटाले दे असी एक करके ये दस्या भी कितने गलती हुई कितने कानून की उलंघना हुई कितने इन्होंने अपने बंदियां नूं फायदा पहुँचाया वो सारी
ਪਿਛਲੀ ਪ੍ਰੈਸ ਵਾਰਤਾ 'ਚ ਅਸੀਂ ਕਰ ਚੁੱਕੇ ਅਤੇ ਇਹ ਜਿਹੜੇ ਡਾਕੂਮੈਂਟ ਆ ਇਹ ਆਪਣੇ ਆਪ 'ਚ ਸੈਲਫ ਸਪੀਕਿੰਗ ਆ ਕਿ ਇਹ ਰੋਪ ਅਸੀਂ ਨਹੀਂ ਲਗਾ ਰਹੇ, ਰੋਪ ਇਹਨਾਂ ਦੇ ਡਾਇਰੈਕਟਰ ਲਗਾ ਰਹੇ ਆ ਜਿਨ੍ਹਾਂ ਨੇ ਉਹ ਪਾਸ ਕਰਨਾ ਸੀ ਔਰ ਉਹ ਪਾਸ ਕਰਨੇ ਤੋਂ ਇਨਕਾਰੀ ਕਰ ਰਹੇ ਆ। ਔਰ ਸਾਫ਼ ਕਹਿੰਦੇ ਆ ਕਿ ਸਾਨੂੰ ਮੰਤਰੀ ਜੀ ਨੇ ਨਾਮ ਲਿਖ ਕੇ ਨਾਮ ਲਿਖਿਆ ਹੋਇਆ ਕਿ ਸੁੰਦਰ ਸ਼ਾਮ ਅਰੋੜਾ ਮੰਤਰੀ ਨੇ ਸਾਨੂੰ ਟੈਂਪਟੇਸ਼ਨਸ ਵੀ ਦਿੱਤੀਆਂ ਔਰ ਸਾਨੂੰ ਥ੍ਰੈਟਸ ਵੀ ਦਿੱਤੀਆਂ ਅਤੇ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਵਿਸਲ ਬਲੋਅਰ ਐਕਟ ਦੇ ਥੱਲੇ। ਔਰ ਉਹ ਇੰਨੇ ਡਰੇ ਹੋਏ ਆ, ਸਹਿਮੇ ਹੋਏ ਆ, ਉਹ ਪ੍ਰੈਸ ਅੱਗੇ ਨਹੀਂ ਆ ਰਹੇ, ਪ੍ਰੈਸ ਤੋਂ ਵੀ ਡਰ ਰਹੇ ਆ, ਪਬਲਿਕ ਤੋਂ ਵੀ ਡਰ ਰਹੇ ਆ ਅਤੇ ਇਹ ਉਹਨਾਂ ਦੀ ਪੋਜੀਸ਼ਨ ਆ। ਬਾਕੀ ਔਫਿਸਰ ਵੀ ਸਾਰੇ ਇਹਨਾਂ ਕੋਲ ਇੱਕ ਲੋਬੀ ਆ ਉਹਦੇ ਵਿੱਚ PSIC ਦੇ ਵਿੱਚ, ਉਹ ਜਿਹੜੀ 2 ਨੰਬਰ 'ਤੇ ਕੰਮ ਕਰਦੀ ਆਈ ਆ ਹਮੇਸ਼ਾ ਹੀ, ਮੰਤਰੀ ਸਾਹਿਬ ਜਿਨ੍ਹਾਂ ਦੀ ਸਪੋਰਟ ਨਾਲ ਸਾਰਾ ਇਹ ਗੱਡੀਆਂ ਉੱਥੇ ਕਪੜੇਬਾਜ਼ੀ ਕਰ ਰਹੇ ਆ, ਉਹ ਲੋਬੀ ਜਿਹੜੀ ਹੈਗੀ ਆ ਉਹ ਕਿਸ ਤਰ੍ਹਾਂ ਪਲਾਟ ਜਿਹੜੇ ਹੈਗੇ PSIC ਦੇ ਸਰਕਾਰ ਦੇ ਕਾਰਪੋਰੇਸ਼ਨਾਂ ਦੇ ਉਹ ਖੁਰਦ ਬੁਰਦ ਕਰਦੀ ਆ ਲੋਬੀ, ਜਿਹਦੇ ਵਿੱਚ ਬਹੁਤ ਸਾਰੇ ਪਲਾਟਸ ਜਿਹੜੇ ਆ ਉਹ ਫਰਜ਼ੀ ਨਾਮਾਂ 'ਤੇ ਕੋਲੋਂ ਹੀ ਡਰਾਫਟ ਬਣਾ ਕੇ ਉਹ ਕਰਦੇ ਨੇ ਔਰ ਉਹਦੇ ਬਾਅਦ ਉਹ ਜਿਹੜੇ ਪਲਾਟਸ ਹੈਗੇ ਆ ਉਹ ਵੇਚਦੇ ਨੇ ਕਿਸੇ ਨੂੰ ਵੈਲਿਡ ਬੰਦੇ ਨੂੰ, ਫਿਰ ਆਮ ਹੀ ਪਲਾਟ ਇਸ਼ੂ ਕਰਾ ਕੇ ਉਹਦੇ ਬਾਅਦ ਫਾਈਲਾਂ ਗੁੰਮ ਕਰਦੇ ਨੇ। ਲੰਬੀ ਮੇਰੇ ਕੋਲ ਇੱਕ ਲਿਸਟ ਪਈ ਆ ਕਿੰਨੀਆਂ ਸੈਂਕੜਾਂ ਫਾਈਲਾਂ ਇਹਨਾਂ ਦੇ ਮਹਿਕਮੇ ਦੀਆਂ ਗੁੰਮ ਆ, ਉਹ ਲੱਭਦੀਆਂ ਨਹੀਂ ਆ। ਇਸ ਵਿਜੀਲੈਂਸ ਇਨਕੁਆਇਰੀ 'ਚ ਰਿਕਮੈਂਡੇਸ਼ਨ ਕਰਤੀ ਵਿਜੀਲੈਂਸ ਨੇ ਕਿ ਇਹ ਜਿਹੜੇ ਘਪਲੇਬਾਜ਼ੀ ਹੋਈ ਆ ਬਹੁਤ ਸਾਰੇ ਪਲਾਟਾਂ ਦੀ ਇਹਨਾਂ ਦੇ ਬੈਕ ਵਿੱਚ, ਦੇਖੋ ਮੰਤਰੀ ਜਿਹੜਾ ਉਹ ਕਸਟੋਡੀਅਨ ਹੁੰਦਾ ਡਿਪਾਰਟਮੈਂਟ ਦਾ ਅਤੇ ਡਿਪਾਰਟਮੈਂਟ ਦੀਆਂ ਕਾਰਪੋਰੇਸ਼ਨ, ਜੇ ਵਧੀਆ ਕੰਮ ਕਰਦੀਆਂ ਤਾਂ ਮੰਤਰੀ ਵੀ ਸਾਰੇ ਕਹਿੰਦੇ ਆ ਵਧੀਆ ਬੱਲੇ ਬੱਲੇ ਆ, ਜੇ ਘਪਲੇਬਾਜ਼ੀ ਹੁੰਦੀ ਆ ਮੰਤਰੀ ਇਹ ਕਹਿ ਕੇ ਪਿੱਛਾ ਨਹੀਂ ਛੁਡਾ ਸਕਦਾ। ਪਰ ਇਸ ਕੇਸ ਦੇ ਵਿੱਚ ਮੰਤਰੀ ਸਾਹਿਬ PSIC ਨੂੰ ਸੁੰਦਰ ਸ਼ਾਮ ਅਰੋੜਾ ਡਿਫੈਂਡ ਕਰ ਰਹੇ ਆ, ਬਾਰ ਬਾਰ ਡਿਫੈਂਡ ਕਰਦੇ ਆ ਵੀ ਜੋ ਕੁਛ ਹੋਇਆ ਸਹੀ ਹੋਇਆ। ਔਰ ਇਹ ਵਿਜੀਲੈਂਸ ਇਨਕੁਆਇਰੀ ਨੂੰ ਦੱਬਣ ਵਾਸਤੇ ਇਹ ਇੱਕ 2 ਪਲਾਟ ਇਹਨਾਂ ਨੂੰ ਵੀ ਉਹਨਾਂ ਨੇ ਨਜ਼ਰਾਨਾ ਭੇਟ ਕਰ ਦਿੱਤੇ। ਇਹ ਮੇਰਾ ਇਲਜ਼ਾਮ ਨਹੀਂ ਹੈ, ਇਹ ਵੀ ਇਹਨਾਂ ਦੇ ਰਿਕਾਰਡ ਦੇ ਵਿੱਚ ਚਿੱਠੀ ਅਸ਼ਵਨੀ ਕੁਮਾਰ ਗੁਪਤਾ CJM ਹੈਗਾ ਰਿਟਾਇਰਡ PSIEC ਦਾ, ਉਹਦਾ ਸਪੀਕ ਜਨਰਲ ਮੈਨੇਜਰ ਆ, ਚੀਫ ਜਨਰਲ ਮੈਨੇਜਰ, ਉਹਨੇ ਸਾਫ਼ ਸਾਫ਼ ਇਸ ਲੈਟਰ ਦੇ ਵਿੱਚ ਲਿਖਿਆ ਕਿ ਆਜ ਇਨਕੁਆਇਰੀ ਨੰਬਰ 3/2018 ਜਿਹਦੇ 'ਚ ਬਹੁਤ ਸਾਰੇ ਅਫਸਰ ਮੰਤਰੀ ਜੀ ਦੇ ਚੇਤੇ ਫਸ ਰਹੇ ਸੀ, ਉਹਨਾਂ ਨੂੰ ਬਚਾਉਣ ਵਾਸਤੇ ਪਲਾਟ ਨੰਬਰ F461 F462 Phase 8B IFP ਮੋਹਾਲੀ 500 square yards ਈਚ ਇਹ ਜਿਹੜੇ ਹੈਗੇ ਆ ਵਰ ਗਿਵਨ ਟੂ ਕੈਬਿਨਟ ਮਿਨਿਸਟਰ ਗਿਫਟਡ ਟੂ ਦਾ ਕੈਬਿਨਟ ਇਹ ਨਜ਼ਰਾਨਾ ਭੇਂਟ ਕਰਕੇ ਇਹਨਾਂ ਦੇ ਜੋ ਪੈਸੇ ਪੁਸੇ ਹੋਣਗੇ। ਔਰ ਜੋ ਅੰਦਰ ਇਨਫੋਰਮੇਸ਼ਨ ਆ ਸੂਤਰਾਂ ਮੁਤਾਬਕ ਇਨਕਮ ਟੈਕਸ ਨੇ ਵੀ ਇਹ ਪਲਾਟ ਲੱਭਣੇ ਦੀ ਕੋਸ਼ਿਸ਼ ਕੀਤੀ ਕਿੱਥੋਂ ਆਏ ਕਿੱਥੇ ਗਏ ਉਹਨਾਂ ਨੂੰ ਵੀ। ਪਲਾਟ ਕਿਹਦੇ ਨਾਮ 'ਤੇ ਹੈਗਾ? ਇਹ ਪਲਾਟ ਫਰਜ਼ੀ ਨਾਮਾਂ 'ਤੇ ਕਰਾਉਂਦੇ ਆ, ਉਹਨਾਂ ਨੂੰ ਵੇਚ ਦਿੰਦੇ ਆ। ਅੱਛਾ, ਫਰਜ਼ੀ ਨਾਮ। ਹਾਂ, ਸੋ ਇਹਨਾਂ ਦੀ ਵੀ ਪ੍ਰੋਸੀਡ ਤਾਂ ਹੀ ਦਿੱਤੀ ਹੋਣੀ ਮੰਤਰੀ ਜੀ ਨੂੰ, ਪਲਾਟ ਥੋੜ੍ਹੇ ਦਿੱਤੇ ਹੋਣੇ ਆ, 2 ਪਲਾਟ ਤੁਹਾਡੇ ਗਿਫਟ ਕਰ ਦਿੱਤੇ ਜੀ, ਸਮਝ ਲਓ ਨਾ ਜੀ। ਹਾਂ, ਉਹ ਗਿਫਟ ਹੋ ਗਏ।